Hello everyone, welcome to Maan Mem Classes. I am your teacher Pooja Maan here. I hope you all are doing good, fit and fine. ਹੱਸਦੇ ਖੇਡਦੇ ਮੁਸਕਰਾਉਂਦੇ ਤੁਸੀਂ ਇਹ ਕਲਾਸ ਅਟੈਂਡ ਕਰ ਰਹੇ ਹੋਗੇ। ਇਸ ਕਲਾਸ 'ਚ ਆਪਾਂ ਕਰ ਰਹੇ ਹਾਂ ICSE ਬੋਰਡ ਇੰਗਲਿਸ਼ ਰੀਡਰ ਕਲਾਸ 1 ਬੁੱਕ ਇਜ਼ ਵਾਈਬ੍ਰੈਂਟ ਇੰਗਲਿਸ਼ ਰੀਡਰ 1 ਲੈਸਨ ਨੰਬਰ 14 ਸਨੋਈ ਐਂਡ ਫਲਫੀ। ਆਪਾਂ ਇਹ ਚੈਪਟਰ ਪੰਜਾਬੀ 'ਚ ਕਰ ਚੁੱਕੇ ਹਾਂ, ਪੰਜਾਬੀ ਐਕਸਪਲੇਨੇਸ਼ਨ ਇਹਦੀ ਕਰ ਚੁੱਕੇ ਹਾਂ, ਠੀਕ ਹੈ, ਇਹਦੀ ਬੈਕ ਐਕਸਰਸਾਈਜ਼ ਕਰ ਚੁੱਕੇ ਹਾਂ। ਇਸ ਕਲਾਸ 'ਚ ਆਪਾਂ ਕੀ ਕਰਨਾ ਹੈ, ਆਪਾਂ ਇਸੇ ਚੈਪਟਰ ਦੀ ਨੂੰ ਵਰਕ ਬੁੱਕ 'ਚ ਪੜ੍ਹਨਾ, ਠੀਕ ਹੈ। ਸੋ ਆਪਾਂ ਕਰਨ ਤੋਂ ਪਹਿਲੇ ਕੀ ਕਰਾਂਗੇ, ਕੁਇਕ ਰੀਕਾਲ ਕਰਾਂਗੇ, ਠੀਕ ਹੈ, ਸਾਰੇ ਚੈਪਟਰ ਦਾ ਬੈਕ ਐਕਸਰਸਾਈਜ਼ ਦਾ ਕੁਇਕ ਰੀਕਾਲ ਕਰਾਂਗੇ, ਠੀਕ ਹੈ। ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਹੁਣ ਮੈਂ ਪੰਜਾਬੀ 'ਚ ਨਹੀਂ ਕਰੂੰਗੀ, ਸਿੱਧੇ ਇੰਗਲਿਸ਼ 'ਚ ਸਿਰਫ ਰੀਡ ਕਰੂੰਗੀ, ਓਕੇ। ਸਨੋਈ ਐਂਡ ਫਲਫੀ। The Sands family had a little pup. He was always happy. His fur was as white as snow. They called him Snowy. Snowy was not like other dogs. He did not like meat and bones. He loved to eat bread and jam. He also liked popcorn and chips. He liked to drink milk. Mrs. Sand was scared of cats. She ran away whenever she saw one. She wanted Snowy to chase the cats away. There was a brown and fluffy cat. It used to visit their house every day. Snowy called him Fluffy. Snowy and Fluffy were good friends. They ate from the same bowl. They also shared their popcorn and drank milkshake. They watched TV. They liked watching the Tom and Jerry show. One day the Sands came home early. Snowy heard them. He chased Fluffy out of the house. Fluffy ran as fast as he could. He hid in the garden. He was sad. He thought Snowy did not want to be his friend anymore. Snowy was also sad. He did not want to chase Fluffy away. The next day, Snowy waited for the Sands to leave the house. He called Fluffy. Fluffy did not come. He went out into the garden and looked for Fluffy. He saw Fluffy sitting under a tree. Fluffy was licking himself. Snowy went near him. Fluffy started to run away. Snowy asked Fluffy to stop. He told Fluffy that he was sorry. Snowy also told Fluffy that Mrs. Sand was scared of cats. He wanted to show her that he too did not like cats. That is why he had chased Fluffy away. Fluffy nodded his head. He now knew that Snowy was not really chasing him. He was happy again. The two friends made a plan. Whenever the Sand family or anyone else was nearby, Snowy would chase Fluffy. The people will think that the dog was really chasing the cat. Snowy and Fluffy laughed and hugged each other. They were happy again. They were friends forever.
running comprehension, what was the pup's name? Snowy. Why was he given that name? Because of his white fur. Whose pet was he? Sans family's pet. What did he like to drink? Milk. Who was afraid of cats? Mrs. San. Who was Snowy's friend? Fluffy. What did they share? Popcorn and milkshake. What did they like to watch on TV? Tom and Jerry show. Where did Fluffy hide? In the garden. What was Fluffy sitting under? A tree. Who said sorry to whom? Snowy to Fluffy. Did they become friends again? Yes, they became friends again. What meaning? Scared, afraid, or frightened. Whenever, every time. Chase, run after. Fluffy, furry, having lots of soft fur. Visit, go to see a person or a place for a short time. Share, give some of what you have to someone else. Made a plan, decided what they would do. Next, exercise, back exercise of the chapter, understanding the lesson, who am I? I like bread and jam, Snowy. I run away when I see cats, Mrs. San. I visit the San's house every day, Fluffy. Brown and fluffy cat. I was sad because I had to chase my friend away, Snowy. I was licking myself, Fluffy. Answer these questions. What did Snowy like to eat? Snowy liked to eat bread and jam. What did Snowy and Fluffy like to do together? Snowy and Fluffy liked to eat from same bowl, share popcorn, drink milkshake and watch TV together. Why did Snowy chase Fluffy? Mrs. San do not like cats. Sans came home early. Snowy heard them, so he chased Fluffy away. What made Fluffy happy again? He knew that Snowy chased him away because of Mrs. San. Snowy was not really chasing him, so why he was happy again? Next, ਜਦੋਂ ਬ੍ਰੈਡ ਬੋਲੋ ਤੇ ਤੁਹਾਡੇ ਦਿਮਾਗ 'ਚ ਜੋ ਵੀ ਆਉਂਦਾ ਹੈ, ਕੀ ਆਉਂਦਾ ਹੈ? ਬ੍ਰੈਡ, ਜੈਮ, ਫੂਡ, ਠੀਕ ਹੈ? ਇਸੇ ਤਰ੍ਹਾਂ ਨੀਚੇ ਜਿਹੜੇ ਆਪਾਂ ਨੂੰ ਵਰਡ ਦਿੱਤੇ ਹੈ, ਸਨੋ, ਪੱਪ, ਕੈਟ, ਟੀਵੀ, ਗਾਰਡਨ, ਟ੍ਰੀ, ਇਹ ਬੋਲਦੇ ਤੁਹਾਡੇ ਦਿਮਾਗ 'ਚ ਕੀ ਆਉਂਦਾ ਹੈ ਉਹ ਤੁਸੀਂ ਮੈਨੂੰ ਕਮੈਂਟ 'ਚ ਲਿਖਣਾ ਹੈ। ਇੱਦਾਂ ਦੀ ਐਕਟੀਵਿਟੀ ਨਾ ਵੈਸੇ ਸਕੂਲ 'ਚ ਨਹੀਂ ਕਰਾਉਂਦੇ ਹੈ, ਮੇਰੀ ਗੁੜੀਆ ਨੂੰ ਵੀ ਨਹੀਂ ਕਰਾਇਆ ਸੀਗਾ, ਪਰ ਮੈਨੂੰ ਇੱਦਾਂ ਲੱਗਦਾ ਕਿ ਇਹੋ ਜਿਹੀ ਐਕਟੀਵਿਟੀ ਨਾ ਬੱਚਿਆਂ ਦੇ ਦਿਮਾਗ ਖੁੱਲ੍ਹਣ ਲਈ ਬਹੁਤ ਜ਼ਰੂਰੀ ਹੈ। ਅਤੇ ਅਗਰ ਕੋਈ ਪੇਰੈਂਟਸ ਇਹ ਵੀਡੀਓ ਦੇਖ ਰਹੇ ਆ ਨਾ, ਤਾਂ ਪਲੀਜ਼ ਤੁਸੀਂ ਨਾ ਇਹੋ ਜਿਹੀ ਐਕਟੀਵਿਟੀ ਆਪਣੇ ਬੱਚੇ ਨੂੰ ਜ਼ਰੂਰ ਕਰਾਇਆ ਕਰੋ, ਠੀਕ ਹੈ? Snow, mountain and snowfall. Pup, baby dog, Paw Patrol. Cat, kitten, Tom and Jerry. TV, cartoon and video game. Garden, tree, flowers, butterfly, fruit, tree, birds on tree and forest, jungle. Match these words with their opposites. Happy, sad,
heavy, light, soft, hard, near, far, started, stopped, laughed, cried. Doing words are called verbs. ਇਹ ਜਿਹੜੀ ਡੈਫੀਨੇਸ਼ਨ ਹੈ ਇਹ ਰੱਟ ਲਓ, ਡੂਇੰਗ ਵਰਡਸ ਆਰ ਕਾਲਡ ਵਰਬਸ, ਫਿਲ ਇਨ ਦ ਬਲੈਂਕ ਵਿਦ ਵਰਬਸ ਇਨ ਦ ਬਾਕਸ, ਨੀਚੇ ਬਾਕਸ 'ਚ ਵਰਬਸ ਦਿੱਤੀਆਂ ਨੇ ਉਹਨਾਂ ਨੂੰ ਫਿਲ ਇਨ ਦ ਬਲੈਂਕ, ਮਤਲਬ ਜਿਹੜੀ ਬਲੈਂਕ ਦਿੱਤੀਆਂ ਉਹ 'ਚ ਫਿਲ ਕਰਨਾ ਹੈ, ਠੀਕ ਹੈ। ਦ ਫਸਟ ਇਜ ਦ ਚਿਲਡਰਨ ਰੇਨ ਆਊਟ ਟੂ ਪਲੇ, ਸੈਕਿੰਡ ਦ ਕੈਟ ਚੇਸਡ ਦ ਮਾਊਸ ਆਊਟ ਆਫ ਦ ਹਾਊਸ, ਥਰਡ ਮਾਈ ਕਜ਼ਨ called me from Mumbai yesterday, we waited a long time for the bus, she nodded her head when I asked her if she was all right, next I ate the sandwiches that my mother had packed for me. ਨੈਕਸਟ ਵਰਬ ਦੇ ਨਾਲ ਆਈ ਐਨ ਜੀ ਲਗਾਉਣਾ ਹੈ, ਠੀਕ ਹੈ। ਉਹਦੇ ਨਾਲ ਕੀ ਹੋਇਆ ਕਿ ਕੰਟੀਨਿਊਸ ਸੈਂਟੈਂਸ 'ਚ ਗੱਲ ਹੋਏਗੀ, ਠੀਕ ਹੈ। ਫਸਟ ਇਜ ਦ ਬੇਬੀ ਇਜ ਡ੍ਰਿੰਕਿੰਗ ਮਿਲਕ, ਆਈ ਵਾਚਿੰਗ ਕਾਰਟੂਨ ਔਨ ਟੀਵੀ, ਵਾਈ ਆਰ ਯੂ ਹਾਈਡਿੰਗ ਬਿਹਾਈਂਡ ਦ ਡੋਰ, ਹਾਈਡ ਐਚ ਆਈ ਡੀ ਈ ਹਾਈਡ, ਪਰ ਇੱਥੇ ਈ ਚਲਾ ਗਿਆ ਹੈ, ਠੀਕ ਹੈ, ਸਪੈਲਿੰਗ ਚੇਂਜ ਹੋ ਗਈ ਹੈ ing ਲਗਨ ਨਾਲ। I like sharing my things with my friends, same e ਹਟ ਗਿਆ ing. He found it funny, he was laughing a lot. Next, have you ever seen a cat chasing a dog? ਕਿਉਂਕਿ ਇੱਕ ਰੂਟੀਨ ਹੁੰਦਾ ਨਾ, ਡੌਗ ਕੈਟ ਨੂੰ ਚੇਸ ਕਰਦੀ, ਕੈਟ ਮਾਊਸ ਨੂੰ ਚੇਸ ਕਰਦਾ ਹੈ, ਠੀਕ ਹੈ। ਕੀ ਤੁਸੀਂ ਇੱਦਾਂ ਦੇਖਿਆ ਹੈ ਕੋਈ ਕੈਟ ਡੌਗ ਨੂੰ ਚੇਸ ਕਰ ਰਹੀ ਹੈ? ਨੈਕਸਟ ਇੱਥੇ ਤੁਹਾਨੂੰ ਸੋਰੀ ਬੋਲਣ ਦੇ 5 ਤਰੀਕੇ ਦੱਸੇ ਹੋਏ ਆ ਕਿ ਜੇ ਤੁਹਾਡੇ ਕੋਈ ਗਲਤੀ ਹੋ ਜੇ ਤਾਂ ਤੁਸੀਂ ਸੋਰੀ ਕਿੱਦਾਂ ਕਿੱਦਾਂ ਬੋਲ ਸਕਦੇ ਹੋ, ਠੀਕ ਹੈ। ਆਈ ਐਮ ਸੋਰੀ, ਆਈ ਐਮ ਵੈਰੀ ਸੋਰੀ, ਆਈ ਡਿਡ ਨੋਟ ਮੀਨ ਟੂ ਹਰਟ ਯੂ, ਆਈ ਐਮ ਸੋਰੀ ਵਟ ਆਈ ਸੈਡ, ਆਈ ਐਮ ਸੋਰੀ ਫੋਰ ਵਟ ਆਈ ਡਿਡ, ਇਟ ਵੋਂਟ ਹੈਪਨ ਅਗੇਨ, ਆਈ ਐਮ ਸੋਰੀ ਫੋਰ ਹਰਟਿੰਗ ਯੂ, ਪਲੀਜ਼ ਫਰਗਿਵ ਮੀ। ਨੈਕਸਟ ਤੁਹਾਨੂੰ ਐਕਟੀਵਿਟੀ ਦਿੱਤੀ ਗਈ ਹੈ ਕਿ ਤੁਸੀਂ ਆਪਣੇ ਸਕੂਲ 'ਚ, ਆਪਣੀ ਕਲਾਸ 'ਚ ਜਾ ਕੇ ਆਪਣੇ ਦੋਸਤਾਂ ਅੱਗੇ ਜੋ ਵੀ ਤੁਹਾਡੇ ਘਰ ਪੈਟ ਹੈ ਉਹਦੇ ਤਰ੍ਹਾਂ ਨਾ ਬਿਹੇਵ ਕਰਨਾ ਹੈ, ਅਤੇ ਤੁਹਾਡੀ ਜਿਹੜੀ ਫਰੈਂਡ ਹੈ ਉਹ ਗੈਸ ਕਰਨੀ ਹੈ ਤੁਹਾਡੇ ਕੋਲ ਪੈਟ ਕਿਹੜਾ ਹੈ, ਠੀਕ ਹੈ। ਡੋਂਟ ਫੀਲ ਸ਼ਾਈ, ਸ਼ਰਮ ਨਾ ਫੀਲ ਕਰੋ, ਤੁਸੀਂ ਇਹ ਕੰਮ ਜ਼ਰੂਰ ਕਰੋ। ਹੁਣ ਅੱਜ ਦਾ ਆਪਣਾ ਮੇਨ ਟੋਪਿਕ ਆ ਗਿਆ ਵਰਕ ਬੁੱਕ, ਵਰਕ ਬੁੱਕ 'ਚ ਆਪਾਂ ਪੜ੍ਹਨਾ ਹੈ ਸਨੋਈ ਐਂਡ ਫਲਫੀ ਲੈਸਨ ਨੰਬਰ 14। First, match these words. One has been done for you. Apne kol word hai people early chased, near, started, scared. The opposite word, matlab dooji side te kede word likhe hoye hai? Close, rain, after, afraid, not late, persons, begin. Ehi jadi A, B, C, D, E, F likhe hoye hai na, ਉਹਨਾਂ ਦੇ ਸੇਮ ਮੀਨਿੰਗ ਵਰਡ ਹੀ ਹੈਗੇ ਆ, ਸਿਰਫ ਵਰਡ ਚੇਂਜ ਹੋ ਗਿਆ, ਮੀਨਿੰਗ ਸੇਮ ਹੈ। ਜਿੱਦਾਂ ਪੀਪਲ, ਪਰਸਨ, ਬਹੁਤ ਸਾਰੇ ਲੋਕ ਖੜ੍ਹੇ ਹੋਣਗੇ, ਠੀਕ ਹੈ, ਉਹਨਾਂ ਆਪਾਂ ਇਹ ਨਹੀਂ ਕਹਿ ਸਕਦੇ ਮੈਨ ਖੜ੍ਹੇ ਆ ਜਾਂ ਵੂਮੈਨ ਖੜ੍ਹੇ ਆ, ਆਪਾਂ ਕਹਾਂਗੇ ਪੀਪਲ, ਠੀਕ ਹੈ।
persons, ਠੀਕ ਹੈ, persons ਚ ਵੀ male and female ਨਹੀਂ ਹੁੰਦਾ, ਇਕੱਠੇ ਹੀ ਹੁੰਦਾ, ਠੀਕ ਹੈ। Next ਹੈ early, not late, not late ਮਤਲਬ late ਨਹੀਂ ਹੋਇਆ, ਮਤਲਬ ਕਿ early ਹੈ, ਠੀਕ ਹੈ ਨਾ। Chased, rain after, ਜੇ ਇੱਥੇ chase ਹੁੰਦਾ ED ਨਾਲ ਲੱਗਿਆ ਹੁੰਦਾ, ਮਤਲਬ D ਨਾਲ ਲੱਗਿਆ ਹੁੰਦਾ, ਤੇ ਉੱਥੇ run after, RUN, run after ਹੋਣਾ ਸੀਗਾ, ਪਰ ਇੱਥੇ chase second form ਹੈ, ਉੱਥੇ ਵੀ second form ਆ ਗਈ। Chased, run after, chased ਕਰਨਾ ਕਿਸੇ ਦੇ ਪਿੱਛੇ ਭੱਜਣਾ, run after ਵੀ ਪਿੱਛੇ ਭੱਜਣਾ, ਠੀਕ ਹੈ। Near, ਨੇੜੇ, close, ਨੇੜੇ, ਠੀਕ ਹੈ, near and close। Next started, begin, started ਇਹ ਸੈਕਿੰਡ ਫਾਰਮ ਹੈ, ਸਟਾਰਟ ਹੁੰਦਾ ਤੇ ਬਿਗਿਨ ਹੋਣਾ ਸੀਗਾ, BEGIN, ਪਰ ਇੱਥੇ ਸਟਾਰਟਡ ਹੈ, ਇੱਥੇ ਇਸ ਲਈ ਬਿਗਿਨ ਹੈ, ਸ਼ੁਰੂ ਕੀਤਾ। ਦੋਨੋਂ ਜਗ੍ਹਾ ਤੇ ਸਟਾਰਟਡ ਦਾ ਮਤਲਬ ਵੀ ਉਹੀ ਹੈ ਸ਼ੁਰੂ ਕਰਨਾ, ਬਿਗਿਨ ਦਾ ਮਤਲਬ ਵੀ ਉਹੀ ਹੈ ਸ਼ੁਰੂ ਕਰਨਾ। ਸਕੇਅਰਡ, ਡਰਿਆ ਹੋਇਆ, ਅਫਰੇਡ, ਡਰਿਆ ਹੋਇਆ, ਸਕੇਅਰਡ ਐਂਡ ਅਫਰੇਡ। ਹੁਣ ਇੱਥੇ ਆਪਣੇ ਆਪਾਂ ਕੋਲ ਨਾ ਦੋ ਪਿਕਚਰ ਦਿੱਤੀਆਂ ਨੇ, ਜਿੱਦਾਂ ਫਸਟ ਪਿਕਚਰ ਵਿੱਚ ਦੇਖੋ ਲੜਕੀ ਕੀ ਕਰ ਰਹੀ ਹੈ, ਆਈਸਕ੍ਰੀਮ ਨੂੰ ਚੱਟ ਚੱਟ ਕੇ ਖਾ ਰਹੀ ਹੈ ਨਾ। ਇਹਨੂੰ ਚੱਟਣ ਨੂੰ ਕੀ ਕਹਿੰਦੇ ਆਪਾਂ, ਲਿਕਿੰਗ, ਤੇ ਜਿਹੜੇ ਆਪਾਂ ਨੂੰ ਉਹਨਾਂ ਨੇ ਵਰਡ ਦਿੱਤੇ ਆ, ਠੀਕ ਹੈ, ਇਹ ਕੀ ਹੈ, ਜੰਬਲਡ ਹੈ, ਅਲਫਾਬੈਟ ਜੰਬਲਡ ਹੈ, ਵਰਡ ਹੈ ਲਿਕਿੰਗ, ਅਲਫਾਬੈਟ ਜੰਬਲਡ ਹੈ, ਤੇ ਸਹੀ ਸਪੈਲਿੰਗ ਕੀ ਇਹਦੇ, ਲਿਕਿੰਗ, LICKING, ਠੀਕ ਹੈ। ਨੈਕਸਟ ਲੜਕਾ ਹੈ, ਉਹ ਬੈਠਾ ਹੋਇਆ ਹੈ, ਸੇਮ ਅਲਫਾਬੈਟ ਜੰਬਲ ਹੈਗੇ ਆ, ਸਹੀ ਸਪੈਲਿੰਗ ਕੀ ਹੈ, ਸੀਟਿੰਗ, ਬੈਠਣ ਨੂੰ ਕੀ ਕਹਿੰਦੇ, ਸਿਟ, ਬੈਠਾ ਹੋਇਆ ਹੈ, ਸੀਟਿੰਗ। ਨੈਕਸਟ ਹੁਣ ਇੱਥੇ ਕਾਲ ਪਲੱਸ ING, ਜਿੱਦਾਂ ਫਸਟ ਇਹਨਾਂ ਨੇ ਬਣਾ ਕੇ ਦਿੱਤਾ ਹੋਇਆ ਹੈ, ਈਟ ਪਲੱਸ ING, ਈਟਿੰਗ, ਉਹਦਾ ਸੈਂਟੈਂਸ ਬਣ ਗਿਆ, ਹੀ ਵਾਸ ਈਟਿੰਗ ਅ ਚੌਕਲੇਟ, ਠੀਕ ਹੈ। ਇਸੇ ਤਰ੍ਹਾਂ ਥੱਲੇ ਸਾਨੂੰ ਉਹਨਾਂ ਨੇ ਵਰਬ ਪਲੱਸ ING ਦਿੱਤਾ ਹੈ, ਪੂਰਾ ਲਿਖਣਾ ਹੈ ਤੇ ਨਾਲ ਹੀ ਸੈਂਟੈਂਸ ਬਣਾਉਣਾ, ਜਿੱਦਾਂ ਕਾਲ ਪਲੱਸ ING, ਕਾਲਿੰਗ, ਮਾਈ ਬ੍ਰਦਰ ਇਸ ਕਾਲਿੰਗ ਮੀ, ਮੇਰਾ ਬ੍ਰਦਰ ਮੈਨੂੰ ਬੁਲਾ ਰਿਹਾ ਹੈ, ਲਿਕਿੰਗ, ਫਲਫੀ ਵਾਸ ਲੀਕਿੰਗ ਹਿਮਸੈਲਫ, ਫਲਫੀ ਆਪਣੇ ਆਪ ਨੂੰ ਚੱਟ ਰਿਹਾ ਸੀ, ਬਾਈਟਿੰਗ, ਕੱਟਣਾ, ਡੌਗ ਵਾਸ ਬਾਈਟਿੰਗ ਹਿਮਸੈਲਫ, ਕੁੱਤਾ ਆਪਣੇ ਆਪ ਨੂੰ ਕੱਟ ਰਿਹਾ ਸੀ, ਡਾਂਸਿੰਗ, ਸੀਰਤ ਇਸ ਡਾਂਸਿੰਗ ਵੈਲ, ਸੀਰਤ ਬਹੁਤ ਅੱਛਾ ਡਾਂਸ ਕਰ ਰਹੀ ਹੈ, ਰਾਈਟਿੰਗ, ਓ ਸੋਰੀ, ਡਾਂਸਿੰਗ ਹੀ ਦੁਬਾਰਾ ਲਿਖਿਆ ਗਿਆ, ਇੱਥੇ ਰਾਈਟਿੰਗ ਆਣਾ ਹੈ, ਇਹਨੂੰ ਕੈਂਸਲ ਕਰੋ, ਇੱਥੇ ਆਏਗਾ ਰਾਈਟਿੰਗ, WRITING ਖਤਮ ਹੋ ਜਾਏਗਾ ਫਿਰ, ਠੀਕ ਹੈ, ING, ਠੀਕ ਹੈ, ਈ ਖਤਮ ਹੋ ਜਾਏਗਾ, WRITING, ਰਾਈਟਿੰਗ, ਸੀਰਤ ਇਜ਼ ਰਾਈਟਿੰਗ ਅ ਲੈਟਰ, ਆ ਬਣ ਗਿਆ ਰਾਈਟਿੰਗ, ਠੀਕ ਹੈ। ਡਿਗਿੰਗ, ਡਿਗਿੰਗ ਹੈ ਇੱਥੇ ਜੀ ਡਬਲ ਆ ਗਿਆ, DIGING, ਪਰ ਜਦੋਂ ING ਲੱਗਣਾ ਤਾਂ ਕੀ ਹੋ ਜਾਏਗਾ, ਸਪੈਲਿੰਗ ਚੇਂਜ ਹੋ ਜਾਣਗੇ, ਡਿਗਿੰਗ, ਠੀਕ ਹੈ। ਇੱਥੇ ਈ ਖਤਮ ਹੋ ਗਿਆ, ਇੱਥੇ ਵੀ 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 ਤੁਸੀਂ ਦੇਖੋ ਟੀ ਡਬਲ ਆ ਗਿਆ, ਠੀਕ ਹੈ ਨਾ, ਟੀ ਇੱਥੇ ਡਬਲ ਆ ਗਿਆ, ਬਾਈਟਿੰਗ ਚ ਟੀ ਡਬਲ ਆ ਗਿਆ, ਡਿਗਿੰਗ ਚ ਜੀ ਡਬਲ ਆ ਗਿਆ, ਠੀਕ ਹੈ। ਗਾਰਡਨਰ ਇਸ ਡਿਗਿੰਗ ਅ ਗਾਰਡਨ, ਜਿਹੜਾ ਮਾਲੀ ਹੈ ਉਹ ਗਾਰਡਨ ਦੇ ਵਿੱਚ ਖੋਦ ਰਿਹਾ ਹੈ, ਡਿਗ ਕਰਨਾ ਮਤਲਬ ਖੋਦਨਾ, ਠੀਕ ਹੈ, ਉਹਨੇ ਪੌਦੇ ਲਗਾਉਣੇ, ਉਹਨੇ ਤੇ ਉੱਤੇ ਖੁਦਾਈ ਕਰ ਰਿਹਾ ਹੈ, ਠੀਕ ਹੈ, ਖੁਦਾਈ ਕਰਨਾ। ਰਨਿੰਗ, ਐਨ ਡਬਲ ਆ ਗਿਆ, ਠੀਕ ਹੈ ਨਾ, ਸਪੈਲਿੰਗ ਚੇਂਜ ਹੋ ਗਿਆ, ਰਨਿੰਗ, ਸੀਰਤ ਇਸ ਰਨਿੰਗ ਫੋਰ ਸਕੂਲ, ਸੀਰਤ ਭੱਜ ਕੇ ਸਕੂਲ ਜਾ ਰਹੀ ਹੈ, ਠੀਕ ਹੈ, ਭੱਜਦੀ ਹੈ ਸਕੂਲ ਲਈ। ਸਿਟਿੰਗ, ਸੀਰਤ ਇਸ ਸਿਟਿੰਗ ਇਨ ਦ ਕਲਾਸ, ਸੀਰਤ ਕਲਾਸ ਵਿੱਚ ਬੈਠੀ ਹੋਈ ਹੈ। ਨੈਕਸਟ ਇਜ਼ ਫਿਲ ਇਨ ਦ ਬਲੈਂਕਸ ਵਿਦ ਵਰਬਸ, ਵਰਬਸ
ਨੂੰ ਫਿਲ ਕਰਨਾ ਹੈ ਫਿਲ ਇਨ ਦਾ ਬਲੈਂਕਸ ਹੀ ਵਾਸ ਡੈਸ਼ ਟੂ ਮੀ ਹੀ ਵਾਸ ਟਾਕਿੰਗ ਟੂ ਮੀ ਉਹ ਮੇਰੇ ਨਾਲ ਗੱਲ ਕਰ ਰਿਹਾ ਹੈ ਸੀ ਵਾਸ ਹੈ ਨਾ ਸੀ ਹੀ ਉਹ ਮੇਰੇ ਨਾਲ ਗੱਲ ਕਰ ਰਿਹਾ ਸੀ ਮਾਈ ਟੀਚਰ ਵਾਸ ਆਸਕਿੰਗ ਮੀ ਅ ਕੁਐਸਚਨ ਮੇਰਾ ਟੀਚਰ ਮਤਲਬ ਮੇਰੇ ਜੋ ਗੁਰੂ ਜੀ ਹੈ ਉਹ ਮੈਨੂੰ ਕੁਐਸਚਨ ਪੁੱਛ ਰਹੇ ਸੀ ਸਵਾਲ ਪੁੱਛ ਰਹੇ ਸੀ ਵਾਸ ਹੈ ਠੀਕ ਹੈ ਦ ਬੋਇਜ਼ ਵਰ ਪਲੇਇੰਗ ਦ ਬਾਲ ਜਿਹੜੇ ਲੜਕੇ ਉਹ ਬਾਲ ਨਾਲ ਖੇਡ ਰਹੇ ਸੀ ਇੱਥੇ ਪਲੇਇੰਗ ਵੀ ਆ ਸਕਦਾ ਟੇਕਿੰਗ ਵੀ ਆ ਸਕਦਾ ਹੈ ਠੀਕ ਹੈ ਕਿ ਉਹ ਲੈ ਕੇ ਜਾ ਰਹੇ ਸੀ ਠੀਕ ਹੈ ਦ ਥੀਫ ਵਾਸ ਸਿਟਿੰਗ ਓਵਰ ਦ ਵਾਲ ਵੈਨ ਦ ਪੁਲਿਸਮੈਨ ਸਾ ਹਿਮ ਚੋਰ ਦੀਵਾਰ ਦੇ ਉੱਤੇ ਬੈਠਾ ਹੋਇਆ ਸੀ ਜਦੋਂ ਪੁਲਿਸਮੈਨ ਨੇ ਉਹਨੂੰ ਦੇਖਿਆ ਠੀਕ ਹੈ ਵਾਕਿੰਗ ਓਵਰ ਦ ਵਾਲ ਵੀ ਆ ਸਕਦਾ ਹੈ ਠੀਕ ਹੈ ਜੰਪਿੰਗ ਓਵਰ ਦ ਵਾਲ ਵੀ ਆ ਸਕਦਾ ਹੈ ਠੀਕ ਹੈ ਤੁਸੀਂ ਕੁਛ ਵੀ ਲਿਖ ਸਕਦੇ ਹੋ ਉੱਥੇ ਦੇ ਵਰ ਰੀਡਿੰਗ ਦੇਅਰ ਬੁਕਸ ਉਹ ਆਪਣੀ ਕਿਤਾਬਾਂ ਪੜ੍ਹ ਰਹੇ ਸੀ ਦੇ ਹੈ ਨਾ ਇਸ ਲਈ ਆਏਗਾ ਵਰ ਠੀਕ ਹੈ ਪਲੀਜ਼ ਰੀਡ ਦ ਬੁੱਕ ਪਲੀਜ਼ ਆਪਣੀ ਕਿਤਾਬ ਪੜ੍ਹੋ ਪਲੀਜ਼ ਕਿਤਾਬ ਪੜ੍ਹੋ ਰਾਈਟ ਦ ਵਰਡਸ ਇਨ ਯੋਰ ਡਾਇਰੀ ਵਰਡਸ ਨੂੰ ਆਪਣੀ ਡਾਇਰੀ ਵਿੱਚ ਲਿਖੋ ਸ਼ਬਦਾਂ ਨੂੰ ਆਪਣੀ ਡਾਇਰੀ ਵਿੱਚ ਲਿਖੋ ਮਾਈ ਮਦਰ ਵਾਸ ਰਾਈਟਿੰਗ ਅ ਲੈਟਰ ਟੂ ਹਰ ਸਿਸਟਰ ਮੇਰੀ ਮੰਮੀ ਆਪਣੀ ਭੈਣ ਨੂੰ ਚਿੱਠੀ ਲਿਖ ਰਹੀ ਸੀ ਦ ਬਰਡ ਵਾਸ ਫਲਾਇੰਗ ਹਾਈ ਇਨ ਦ ਸਕਾਈ ਪੰਛੀ ਉੱਚੇ ਆਸਮਾਨ ਵਿੱਚ ਉੜ ਰਿਹਾ ਸੀ ਵਾਸ ਹੈ ਇਸ ਲਈ ਸੀ ਤੁਹਾਨੂੰ ਇਹ ਤਾਂ ਪਤਾ ਹੈਗਾ ਨਾ ਇਸ ਐਮ ਆਰ ਪ੍ਰੈਜੈਂਟਲੀ ਯੂਜ਼ ਹੁੰਦਾ ਹੈ ਤੇ ਵਾਸ ਐਂਡ ਵਰ ਪਾਸਟਲੀ ਯੂਜ਼ ਹੁੰਦਾ ਹੈ ਨੈਕਸਟ ਐਂਡ ਦ ਲਾਸਟ ਥਿੰਗ ਇਜ਼ ਰਾਈਟ 6 ਲੈਟਰਸ ਅਬਾਊਟ ਯੂਅਰ ਬੈਸਟ ਫਰੈਂਡ ਆਪਣੇ ਐਂਡ ਯੂ ਆਪਣੀ ਬੈਸਟ ਫਰੈਂਡ ਤੇ ਆਪਣੇ ਬਾਰੇ 6 ਸੈਂਟੈਂਸ ਲਿਖਣੇ ਆ ਠੀਕ ਹੈ ਵਟ ਡੂ ਯੂ ਡੂ ਟੂਗੈਦਰ ਤੁਸੀਂ ਇਕੱਠੇ ਕੀ ਕਰਦੇ ਹੋ ਇਹ ਲਿਖਣਾ ਹੈ ਵਟ ਗੇਮਸ ਡੂ ਯੂ ਪਲੇ ਤੁਸੀਂ ਕਿਹੜੀਆਂ ਖੇਡਾਂ ਖੇਡਦੇ ਹੋ ਇਹ ਲਿਖਣਾ ਹੈ ਵੇਅਰ ਡੂ ਯੂ ਮੀਟ ਤੁਸੀਂ ਕਿੱਥੇ ਮਿਲੇ ਸੀ ਉਹ ਲਿਖਣਾ ਹੈ ਠੀਕ ਹੈ ਤੁਸੀਂ ਕਿੱਥੇ ਮਿਲੇ ਮਾਈ ਨੇਮ ਇਜ਼ ਸੀਰਤ ਕੌਰ ਐਂਡ ਜਪਰੋਜ਼ ਇਜ਼ ਮਾਈ ਬੈਸਟ ਫਰੈਂਡ ਵੀ ਆਰ ਸਟੂਡੈਂਟ ਆਫ ਕਲਾਸ 1 ਵੀ ਸਟੱਡੀ ਐਂਡ ਪਲੇ ਟੂਗੈਦਰ ਵੀ ਲਵ ਟੂ ਪਲੇ ਟੇਬਲ ਟੈਨਿਸ First time we met in LKG and became friends forever. We love each other's company a lot. Main bahut jagah te full stop paane bhul gaya. Please tusi eh galti na kariyo. Full stop hamesha paana hai. Theek hai? Jidda eh do jagah te main full stop nahi paayi si. Theek hai? Isi tarah tusi apni te apne best friend ਦੀ ਜੋ ਵੀ ਤੁਸੀਂ ਇਕੱਠੇ ਜੋ ਕੁਛ ਵੀ ਕਰਦੇ ਹੋ ਨਾ ਉਹ ਲਿਖੋ ਠੀਕ ਹੈ ਕਿ ਤੁਸੀਂ ਇੱਕ ਦੂਜੇ ਦੀ ਕੰਪਨੀ ਪਸੰਦ ਕਰਦੇ ਹੋ ਤੁਸੀਂ ਕੀ ਖੇਡਦੇ ਹੋ ਕੀ ਇਕੱਠੇ ਕਰਨਾ ਪਸੰਦ ਕਰਦੇ ਕਈ ਲੰਚ ਕਰਨਾ ਸਿਰਫ ਲੰਚ ਹੀ ਇਕੱਠੇ ਕਰਦੇ ਕੁਛ ਕਈ ਲੋਕ ਪੜ੍ਹਾਈ ਇਕੱਠੇ ਕਰਦੇ ਆ ਖੇਡਦੇ ਇਕੱਠੇ ਠੀਕ ਹੈ ਇਹ ਸਾਰੀਆਂ ਚੀਜ਼ਾਂ ਲਿਖਣੀਆਂ ਨੇ ਠੀਕ ਹੈ ਤੇ ਇੱਥੇ ਆਪਣਾ ਸਨੋਈ ਐਂਡ ਫਲਫੀ ਚੈਪਟਰ ਖਤਮ ਹੋ ਗਿਆ ਆਪਾਂ ਹੁਣ ਮਿਲਾਂਗੇ ਅਗਲੇ ਚੈਪਟਰ 'ਚ ਅਗਲੀ ਕਲਾਸ 'ਚ ਤੁਹਾਨੂੰ ਅਗਰ ਇਹਦੇ 'ਚ ਕੁਛ ਵੀ ਕਮੀ ਪੇਸ਼ੀ ਲੱਗਦੀ ਹੈ ਉਹ ਮੈਨੂੰ ਕਮੈਂਟ ਕਰਕੇ ਦੱਸੋ ਕੁਛ ਇੰਪਰੂਵਮੈਂਟ ਚਾਹੀਦੀ ਹੈ ਉਹ ਵੀ ਮੈਨੂੰ ਦੱਸੋ ਮੈਨੂੰ ਬਹੁਤ ਅੱਛਾ ਲੱਗਦਾ ਹੈ ਜਦੋਂ ਕੋਈ ਕਮੈਂਟ ਕਰਦਾ ਹੈ ਮੈਨੂੰ ਹੱਲਾਸ਼ੇਰੀ ਮਿਲਦੀ ਹੈ ਹੋਰ ਜ਼ਿਆਦਾ ਕੰਮ ਕਰਨ ਦੀ ਠੀਕ ਹੈ ਤਾਂ ਮਿਲਦੇ ਹਾਂ ਆਪਾਂ ਅਗਲੀ ਕਲਾਸ 'ਚ ਅਗਲੇ ਚੈਪਟਰ ਦੇ ਨਾਲ ਟਿਲ ਦੈਨ ਥੈਂਕ ਯੂ ਫੋਰ ਵਾਚਿੰਗ ਲਾਈਕ ਐਂਡ ਸਬਸਕ੍ਰਾਈਬ ਬਾਏ ਬਾਏ